ਮੀਟਿੰਗ ਕੀ ਕਿਹਦੇ ਵੱਲੋਂ ਕੀ ਕਰ ਕੇ ਕੀ ਕਰ ਲਾ ਅੱਜ ਪੰਜਾਬ ਪ੍ਰਦੇਸ਼ ਵਪਾਰ ਮੰਡਲ ਜ਼ਿਲ੍ਹਾ ਪਟਿਆਲਾ ਦੀ ਇੱਕ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਵਪਾਰੀ ਔਰ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਵੀ ਇਸ 'ਚ ਕੋਈ ਸ਼ੱਕ ਨਹੀਂ ਵੀ ਜੋ ਅੱਜ ਕਰੋਨਾ ਦੀ ਬਿਮਾਰੀ ਚੱਲ ਰਹੀ ਹੈ ਬਹੁਤ ਵੱਡੀ ਬਿਮਾਰੀ ਹੈ, ਸਾਨੂੰ ਇਸ ਤੋਂ ਬਚ ਕੇ ਰਹਿਣਾ ਚਾਹੀਦਾ ਅਤੇ ਸਾਨੂੰ ਧਿਆਨ ਰੱਖਣਾ ਚਾਹੀਦਾ। ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ ਅੱਜ ਜ਼ਿਲ੍ਹੇ ਦੇ ਵਿੱਚ ਦੁਕਾਨਾਂ ਖੋਲ੍ਹਣ ਦਾ ਆਰਡਰ ਕੀਤਾ, ਅਸੀਂ ਸਾਰੇ ਵਪਾਰੀ ਵਪਾਰ ਮੰਡਲ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਧੰਨਵਾਦ ਕਰਦੇ ਹਾਂ। ਪਰ ਅਸੀਂ ਵਪਾਰੀਆਂ ਨੂੰ ਆਮ ਪਬਲਿਕ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਬਿਮਾਰੀ ਖਤਮ ਨਹੀਂ ਹੋਗੀ, ਬੇਸ਼ੱਕ ਦੁਕਾਨਾਂ ਖੋਲ੍ਹਣ ਦਾ ਆਰਡਰ ਜ਼ਿਲ੍ਹਾ ਪ੍ਰਸ਼ਾਸਨ ਨੇ ਕਰਤਾ, ਪਰ ਮੈਂ ਸਾਰੇ ਵਪਾਰੀਆਂ ਨੂੰ ਆਮ ਜਨਤਾ ਨੂੰ ਇਹਦੀ ਅਪੀਲ ਕਰੂੰਗਾ, ਬੇਨਤੀ ਕਰੂੰਗਾ ਵੀ ਇਸ ਬਿਮਾਰੀ ਦੇ ਦੌਰਾਨ ਸਾਨੂੰ ਹਰ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਬੇਸ਼ੱਕ ਸੋਸ਼ਲ ਡਿਸਟੈਂਸਿੰਗ ਦੀ ਗੱਲ ਕਰੀਏ, ਸੈਨੇਟਾਈਜ਼ ਯੂਜ਼ ਕਰਨ ਦੀ ਗੱਲ ਕਰੀਏ, ਬੇਸ਼ੱਕ ਅਸੀਂ ਇਸ ਬਿਮਾਰੀ ਤੋਂ ਕਿਵੇਂ ਬਚ ਸਕਦਾ ਸਾਫ਼ ਸਫਾਈ ਦੀ ਗੱਲ ਕਰੀਏ, ਸੈਨੇਟਾਈਜ਼ ਯੂਜ਼ ਕਰੀਏ। ਉਸ ਤੋਂ ਬਾਅਦ ਅੱਜ ਜਿਹੜਾ ਸਭ ਤੋਂ ਵੱਡਾ ਮੁੱਦਾ ਵਪਾਰੀਆਂ ਦੇ ਵਿੱਚ ਅੱਜ ਡਿਸਕਸ ਹੋਇਆ ਵੀ ਜੋ ਸਾਡੇ ਬਿਜਲੀ ਦੇ ਬਿੱਲ ਆ ਰਹੇ ਨੇ ਵੀ ਸਾਡੀਆਂ ਦੁਕਾਨਾਂ ਬੰਦ ਸੀਗੀਆਂ ਤਾਂ ਬਿਜਲੀ ਦਾ ਬਿੱਲ ਪਹਿਲਾਂ ਤਾਂ ਮਾਫ਼ ਹੋਣਾ ਚਾਹੀਦਾ ਵੀ ਜਦੋਂ ਸਰਕਾਰ ਨੇ ਕਹਿਤਾ, ਸੈਂਟਰ ਸਰਕਾਰ ਨੇ ਕਹਿਤਾ, ਐਡਮਿਨਿਸਟ੍ਰੇਸ਼ਨ ਨੇ ਕਹਿਤਾ, ਪੰਜਾਬ ਸਰਕਾਰ ਨੇ ਕਹਿਤਾ ਦੁਕਾਨਾਂ ਬੰਦ ਕਰੋ ਤਾਂ ਉਹਨਾਂ ਦੇ ਆਰਡਰ 'ਤੇ ਅਸੀਂ ਦੁਕਾਨਾਂ ਬੰਦ ਕੀਤੀਆਂ ਤਾਂ ਸਾਨੂੰ ਬਿਜਲੀ ਦਾ ਬਿੱਲ ਨਹੀਂ ਆਉਣਾ ਚਾਹੀਦਾ। ਜੇ ਬਿਜਲੀ ਦਾ ਬਿੱਲ ਆਉਂਦਾ ਵੀ ਹੈ ਹਰ ਦੁਕਾਨ ਦੇ ਫੈਕਟਰੀ ਦੇ ਬਾਹਰ ਬਿਜਲੀ ਦਾ ਮੀਟਰ ਲੱਗਿਆ, ਮੀਟਰ ਤੋਂ ਰੀਡਿੰਗ ਲਿੱਤੀ ਜਾਵੇ ਜਿੰਨਾ ਸਾਡਾ ਬਿੱਲ ਬਣਦਾ ਉਹ ਬਿੱਲ ਅਸੀਂ ਪੇ ਕਰਨ ਨੂੰ ਤਿਆਰ ਹਾਂ, ਪਰ ਉਹਦੇ ਵਿੱਚ ਕੋਈ ਐਕਸਟਰਾ ਖਰਚਾ ਜਾਂ ਐਵਰੇਜ ਬਿੱਲ ਨਹੀਂ ਹੋਣਾ ਚਾਹੀਦਾ। ਔਰ ਮੈਂ 2-4 ਦਿਨ ਦੇ ਵਿੱਚ ਵਿੱਚ ਚੇਅਰਮੈਨ ਬਿਜਲੀ ਬੋਰਡ ਨੂੰ ਅਸੀਂ ਮਿਲਾਂਗੇ, ਟਾਈਮ ਲਵਾਂਗੇ ਔਰ ਜਿੰਨੀਆਂ ਸਾਡੀਆਂ ਬੈਂਕ ਦੀਆਂ ਕਿਸ਼ਤਾਂ ਨੇ ਕੋਈ ਹੋਰ ਜਿਹੜੇ ਵੀ ਸਰਕਾਰੀ ਸਾਡੇ ਪੈਸੇ ਨੇ ਸਾਨੂੰ 1 ਸਾਲ ਲਈ ਮਾਫ਼ ਕਰਨੇ ਚਾਹੀਦੇ ਆ। ਜੇ ਸਾਨੂੰ ਇਹ ਪੈਸੇ ਮਾਫ਼ ਨਹੀਂ ਕੀਤੇ ਜਾਣਗੇ ਤਾਂ ਅਸੀਂ ਆਪਣਾ ਵਪਾਰ ਨਹੀਂ ਚਲਾ ਸਕਾਂਗੇ। ਮੈਂ ਪੰਜਾਬ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਮੰਗ ਕਰਦਾ ਵੀ ਜਿਵੇਂ ਕਿਸਾਨਾਂ ਦੀ ਫਸਲ ਖਰਾਬ ਹੋ ਜਾਂਦੀ ਆ, ਓਲੇ ਪੈ ਜਾਂਦੇ ਆ, ਪਾਣੀ ਆ ਜਾਂਦਾ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ ਵੀ ਸਾਡੀ ਵੀ ਫਸਲਾਂ ਦੇ ਅੱਜ ਓਲੇ ਪੈ ਗਏ ਵੀ ਪ੍ਰਸ਼ਾਸਨ ਦੇ ਕਹਿਣ 'ਤੇ, ਸਰਕਾਰਾਂ ਦੇ ਕਹਿਣ 'ਤੇ ਅਸੀਂ ਦੁਕਾਨਾਂ ਬੰਦ ਕੀਤੀਆਂ ਤਾਂ ਸਾਨੂੰ ਅੱਗੇ ਦਾ ਬਿਜ਼ਨਸ ਚਲਾਉਣ ਲਈ ਸਾਨੂੰ ਅਸੀਂ ਸਾਡੇ ਕੋਲ ਪੈਸਾ ਨਹੀਂ ਹੈਗਾ। ਵਰਕਰਾਂ ਨੂੰ ਤਨਖਾਹ ਦੇਣੀ ਹੈ, ਸਰਕਾਰਾਂ ਨੇ ਕਿਹਾ, ਪ੍ਰਸ਼ਾਸਨ ਨੇ ਕਿਹਾ, ਅਸੀਂ ਉਹ ਵੀ ਦੇਣ ਨੂੰ ਤਿਆਰ, ਪਰ ਸਾਡੇ ਕੋਲ ਪੈਸਾ ਕਿੱਥੋਂ ਆਇਆ? ਤਾਂ ਇਹ ਸ਼ਬਦਾਂ ਦੇ ਨਾਲ ਮੈਂ ਫਿਰ ਸਾਰਾ ਧੰਨਵਾਦ ਕਰਦਾ। ਕਿਹੜੀ ਕਿਹੜੀ ਦੁਕਾਨ ਖੁੱਲ੍ਹੀ ਹੈ, ਕਿਹੜੇ ਕਿਹੜੇ ਦਿਨ ਖੁੱਲ੍ਹੀ ਨਹੀਂ ਦੁਕਾਨ? ਜੋ ਡੀਸੀ ਵੱਲੋਂ ਆਰਡਰ ਆਏ ਨੇ, ਆਰਡਰ ਆਏ ਉਹ 'ਚ ਦਿਨ ਮਿਲੇ, ਕੁਛ ਦੁਕਾਨਾਂ ਨੂੰ ਹਫ਼ਤੇ ਦੇ ਵਿੱਚ 3-3 ਦਿਨ ਖੋਲ੍ਹਣ ਦਾ ਆਰਡਰ ਆਇਆ। ਉਹ ਮੈਂ ਵਪਾਰੀ ਭਰਾਵਾਂ ਨੂੰ ਵੀ ਇਹੀ ਬੇਨਤੀ ਕਰੂੰਗਾ ਜੋ ਡਿਪਟੀ ਕਮਿਸ਼ਨਰ ਪਟਿਆਲਾ ਜੀ ਦੇ ਆਰਡਰ ਨੇ, ਸਾਨੂੰ ਉਹਦੇ ਮੁਤਾਬਕ ਹੀ ਦੁਕਾਨ ਖੋਲ੍ਹਣੀ ਚਾਹੀਦੀ ਹੈ। ਇਹ ਤੁਸੀਂ ਇਹ ਨਾ ਸੋਚੋ ਵੀ ਬਿਮਾਰੀ ਖਤਮ ਹੋ ਗਈ, ਬਿਮਾਰੀ ਖਤਮ ਨਹੀਂ ਹੋਈ, ਇਹ ਹਾਲਾਤ ਨੂੰ ਦੇਖਦੇ ਹੋਏ ਵੀ ਲੰਬੇ ਟਾਈਮ ਅਸੀਂ ਦੁਕਾਨਾਂ ਨਹੀਂ ਬੰਦ ਕਰ ਸਕਦੇ ਤਾਂ ਪ੍ਰਸ਼ਾਸਨ ਨੇ, ਸਰਕਾਰ ਨੇ ਸਾਡੀ ਮਦਦ ਕੀਤੀ ਹੈ ਵੀ ਮਾਲ ਖਰਾਬ ਨਾ ਹੋਏ, ਮਾਲ ਨੂੰ ਬਚਾਇਆ ਜਾਵੇ। ਜੋ ਆਰਡਰ ਨੇ ਉਸੀ ਦੁਕਾਨ ਦੇ ਮੁਤਾਬਕ ਹੀ ਸਾਨੂੰ ਦੁਕਾਨਾਂ ਖੋਲ੍ਹਣੀਆਂ ਪੈਣੀਆਂ ਚਾਹੀਦੀਆਂ ਨੇ। ਅਖਬਾਰਾਂ ਦੇ ਵਿੱਚ ਵੀ ਆਰਡਰ ਆ ਜਾਂਦੇ, ਮਗਰ ਵਟਸਐਪ 'ਤੇ, ਸੋਸ਼ਲ ਮੀਡੀਆ 'ਤੇ ਆਰਡਰ ਇੱਕ ਦੂਜੇ ਤੱਕ ਪਹੁੰਚ ਰਹੇ ਨੇ। ਜੇ ਕਿਸੇ ਕੋਈ ਪੁੱਛਣਾ ਚਾਹੁੰਦਾ ਮੇਰੇ ਤੋਂ ਵੀ ਪੁੱਛ ਸਕਦਾ, ਡਿਪਟੀ ਕਮਿਸ਼ਨਰ ਸਾਹਿਬ ਦੇ ਪੁੱਛ ਸਕਦਾ, ਕਮਿਸ਼ਨਰ ਮੈਡਮ ਪੂਨਮਦੀਪ ਕੌਰ ਜਿਹੜੇ ADC ਵੀ ਨੇ ਸਾਡੇ ਔਰ ਕਾਰਪੋਰੇਸ਼ਨ ਦੇ ਵਿੱਚ ਚੇਅਰਮੈਨ ਕਮਿਸ਼ਨਰ ਵੀ ਨੇ, ਉਹਨਾਂ ਨੇ ਸਾਡੀ ਵਪਾਰ ਮੰਡਲ ਦੀ, ਵਪਾਰੀਆਂ ਦੀ ਹਰ ਟਾਈਮ ਇਹ 55 ਦਿਨ ਦੇ ਵਿੱਚ ਬਹੁਤ ਮਦਦ ਕੀਤੀ ਹੈ। ਮੈਂ ਖਾਸ ਕਰਕੇ ਕਮਿਸ਼ਨਰ ਮੈਡਮ ਦਾ, ਪੂਰੇ ਵਪਾਰ ਮੰਡਲ ਵੱਲੋਂ, ਵਪਾਰੀਆਂ ਵੱਲੋਂ ਧੰਨਵਾਦ ਕਰਨਾ ਚਾਹੁੰਦਾ ਔਰ ਬਹੁਤ ਜਲਦੀ ਅਸੀਂ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਦਾ ਅਸੀਂ ਉੱਥੇ ਜਾ ਕੇ ਉਹਨਾਂ ਦਾ ਸਨਮਾਨ ਵੀ ਕਰਾਂਗੇ। ਜਿਵੇਂ ਤੁਸੀਂ ਕੁਝ ਦਿਨ ਮਿਲੇ ਆ, 3 ਦਿਨ ਮਿਲੇ ਹਫ਼ਤੇ, ਅੱਜ ਕੁਛ ਦੁਕਾਨਾਂ ਖੁੱਲ੍ਹੀ ਸੀ, ਕੱਪੜੇ ਦੀ ਦੁਕਾਨਾਂ ਅਤੇ ਘੜੀ ਦੀ ਆ ਅਤੇ ਜੁੱਤੇ ਦੁਕਾਨਾਂ ਖੁੱਲ੍ਹੀ ਸੀ ਆ, ਉਹ ਦੁਕਾਨਾਂ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਤਾਂ ਉਹਨਾਂ ਨੇ ਪੁਲਿਸ ਵਾਲਿਆਂ ਨਾਲ ਬਦਤਮੀਜ਼ੀ ਕੀਤੀ ਹੈ, ਦੁਕਾਨਾਂ ਦਾ ਇਕੱਠ ਕੀਤਾ ਗਿਆ, ਲੋਰੀ ਗੇਟ, ਅਦਾਲਤ ਬਾਜ਼ਾਰ, ਕਾਪੀ ਦੁਕਾਨਾਂ ਖੁੱਲ੍ਹੀ ਸੀ, ਸ਼ਟਰ ਬੰਦ ਕਰਕੇ ਅੰਦਰ ਕਸਟਮਰ ਦੇ ਇਕੱਠ ਕੀਤਾ ਗਿਆ ਸੀ। ਉੱਪਰ ਤੁਹਾਡੇ ਵੱਲੋਂ ਕੋਈ ਕਰ ਵਿਅਕਤੀ ਹੈ ਉਹ ਦੁਕਾਨਦਾਰਾਂ ਦੇ? ਨਹੀਂ, ਮੈਂ ਦੇਖੋ ਜਿਹੜੀ ਚੀਜ਼ ਮੈਂ ਦੇਖੀ ਨਹੀਂ, ਜਿਹੜੀ ਚੀਜ਼ ਮੈਨੂੰ ਪਤਾ ਨਹੀਂ, ਮੈਂ ਉਹਦਾ ਜਵਾਬ ਨਹੀਂ ਦੇ ਸਕਦਾ। ਮੈਂ ਤਾਂ ਐਜ਼ ਏ ਪ੍ਰਧਾਨ ਵਪਾਰ ਮੰਡਲ ਪਟਿਆਲਾ ਇੱਕ ਵਪਾਰੀ ਭਰਾਵਾਂ ਨੂੰ ਬੇਨਤੀ ਕਰ ਸਕਦਾ ਵੀ ਡਿਪਟੀ ਕਮਿਸ਼ਨਰ ਪਟਿਆਲਾ ਦੇ ਜੋ ਆਰਡਰ ਹੈ ਸਾਨੂੰ ਉਹਦੇ ਮੁਤਾਬਕ ਹੀ ਸਾਨੂੰ ਦੁਕਾਨਾਂ ਖੋਲ੍ਹਣੀਆਂ ਚਾਹੀਦੀਆਂ ਨੇ। ਸਾਨੂੰ ਅੱਜ ਲਾਲਚ ਨਹੀਂ ਕਰਨੀ ਚਾਹੀਦੀ, ਆਪਸ ਦੇ ਵਿੱਚ ਲੜਨਾ ਨਹੀਂ ਚਾਹੀਦਾ, ਪ੍ਰਸ਼ਾਸਨ ਦਾ ਸਾਨੂੰ ਸਾਥ ਦੇਣਾ ਚਾਹੀਦਾ। ਜਦਕਿ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ ਵੀ ਜੋ ਡਿਪਟੀ ਕਮਿਸ਼ਨਰ ਦੇ ਆਰਡਰ ਨੇ ਉਹਨਾਂ ਦੇ ਮੁਤਾਬਕ ਹੀ ਸਾਨੂੰ ਦੁਕਾਨਾਂ ਖੋਲ੍ਹਣੀ ਚਾਹੀਦੀ, ਕਿਉਂਕਿ ਬਿਮਾਰੀ ਖਤਮ ਨਹੀਂ ਹੋਣੀ, ਬਿਮਾਰੀ ਚੱਲ ਰਹੀ ਹੈ। ਸਿਰਫ ਵੀ ਤੁਹਾਨੂੰ ਅੱਜ ਆਪਣਾ ਮਾਲ ਖਰਾਬ ਨਾ ਹੋਵੇ, ਕੁਛ ਨਾ ਕੁਛ ਵਪਾਰੀ ਦੇ ਕੋਲ ਮਾਲ ਵੇਚ ਕੇ ਕੈਸ਼ ਆਉਂਦਾ ਰਹੇ ਜਿਹਦੇ ਨਾਲ ਉਹ ਆਪਣੇ ਖਰਚੇ ਚਲਾ ਸਕਦਾ ਹੈ। ਵੀ ਸਾਨੂੰ ਇਹ ਸਾਰੀਆਂ ਗੱਲਾਂ ਨੂੰ ਧਿਆਨ ਰੱਖਣਾ ਚਾਹੀਦਾ ਔਰ ਸਾਡੀ ਆਪਣੀ ਜ਼ਿੰਮੇਵਾਰੀ ਹੈ ਸਾਰੀ ਚੀਜ਼ਾਂ ਵਾਸਤੇ। ਮੈਂ ਤਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਾਂ ਵਪਾਰੀ ਭਰਾਵਾਂ ਨੂੰ ਇਹੀ ਬੇਨਤੀ ਕਰ ਸਕਦਾ ਵੀ ਜੋ ਵੀ ਅੱਜ
कोई भी साढ़े कोई राजनीतिक लोग साढ़े व्यापार मंडल बारे या मेरे बारे कोई बोलते हैं सानू किसी गल कि ध्यान नहीं देना चाहिए साड़ी जी व्यापार मंडल है इसके व्यापारी किसी भी पार्टी का हो सकता नॉन पोलिटिकल पार्टी साड़ी व्यापार मंडल है बड़े लंबे समय तो असं काम कर रहे हैं बड़िया जितना प्राप्त कीतिया ने तो मैं तो व्यापारी भरावों को यही विश्वास दिना भी रकेश गुप्ता जिमें पहला तुटने खड़ा से उसी तरीके अच्छ खड़ा है कोई मर्जी जो मर्जी बोले मेरे काम की स्पीड उही रहेगी मैं तो सारे व्यापारी